श्रीकाल वेलकम टू सिमरजस व्लॉग्स। इधर रिंपी के भरा का बर्थडे है, अभी निकल रहे पकौड़े गोभी वाले पकौड़े आ। राजे राजा उधर जे कर रहे हैं वीडियो च कहता ना अच्छा आई कल ही सेलिब्रेट कर रहे हैं दे दिला मर्दी बना रही है ने वीडियो और क्या पाना सॉस है जरूर साले थोड़ा चलो अच्छा तो मुझे भी सही बना नहीं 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 संदीप गई है पहला गोभी उबालनी ओदा भी जब गोभी की सब्जी बनाने ना कई लोग बनाते ऐसा गोभी आलू नू उबाल देंगे ਤੇ ਬਾਚੋ ਗੰਡੇ ਟਮਾਟਰ ਜਿਹੜਾ ਆਪਾਂ ਤੜਕਾ ਲਾਉਂਦੇ ਆ ਮੈਂ ਵੀ ਪਹਿਲਾਂ ਸ਼ਿਮਲਾ ਮਿਰਚ ਪਹਿਲਾਂ ਫਰਾਈ ਕੀਤੀ ਉਹਦਾ ਉਹਦਾ ਸਵਾਦ ਲੱਗਦੀ ਆ ਗੋਭੀ ਦੇ ਸਬਜ਼ੀ ਹੈਪੀ ਬਰਥਡੇ ਹੈਪੀ ਬਰਥਡੇ ਤੇਰੇ ਭਾਈ ਕਾ ਬਰਥਡੇ ਹੈ ਕਹਿੰਦੇ ਕੁਝ ਕਰੇ ਅਬ ਸਭ ਮੇ ਕੇਕ ਬਰਥਡੇ ਬਰਥਡੇ ਹੈਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਮੇਰਾ ਬਰਥਡੇ ਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਰੇ ਕੇਕ ਲਿਆਉਣਾ ਵਾ ਇੰਡੀਡ ਇਹ ਕਿਹੜੇ ਭਾਈ ਤੇ ਸਰਪ੍ਰਾਈਜ਼ ਦੇ ਗਏ बर्थडे मनाया गया मेरे वीडियो क्या मेरा कमाला हाय हेलो राजप्रीत है इधर आओ इधर आओ और चलो क्या हो अरे राजप्रीत है आदर्शिश चुक हेलो ये बर्थडे सेलिब्रेट कर ली हाँ राजे का बर्थडे आज सेलिब्रेट हो रहा है छोटा जा हाँ पाजी ये तो ड्यूटी पे गए ना ड्यूटी का लगा लग रही तो दिए पनीर चिल्ली और राइस वेखो हम अपनी वीडियो वेखन डे बना डेया कशिश ही ना डी मेरे गल
जन्मदिन चीजा तो इस करके मैं होर सुनाओ तेरा दिन फिर अज मेरा दिन बड़ा वधिया रहा ਭਾਜੀ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਥੈਂਕ ਯੂ ਭਾਜੀ ਥੈਂਕ ਯੂ ਸੋ ਮਚ ਥੈਂਕ ਯੂ ਭਾਜੀ ਥੈਂਕ ਯੂ ਸੋ ਮਚ ਹਾਂ ਸਰਪ੍ਰਾਈਜ਼ ਦੇ ਕੇ ਆਪ ਕੰਮ ਤੇ ਚੱਲ ਗਏ ਤੁਹਾਨੂੰ ਦੋਵਾਂ ਨੂੰ ਲੋਹੜੀ ਤੇ ਵੀ ਇਕੱਲਿਆਂ ਛੱਡਤਾ ਬਰਥਡੇ ਦੇ ਅਸੀਂ ਇਦਾਂ ਹੀ ਸੈਲੀਬ੍ਰੇਟ ਕਰ ਲੈਨੇ ਆ ਥੈਂਕ ਯੂ ਬਾਏ ਹੈਲੋ ਛੋਟੀ ਛੋਟੀ ਖੁਸ਼ੀ ਵਿੱਚ ਮੈਂ ਇਹਨਾਂ ਦਾ ਭਰਾ ਵਾਂ ਛੋਟਾ ਭਰਾ ਵੱਡਾ ਵੱਡਾ ਚੱਲ ਵੱਡਾ ਭਰਾ ਮੈਂ ਵੱਡਾ ਕਹਿੰਨੀ ਆ ਪਰ ਹੈ ਛੋਟਾ ਵਾ ਨਾ ਛੋਟਾ ਭਰਾ ਉਹ ਤਾਂ ਵਿਸ਼ੂ ਤਾਂ ਵੱਡਾ ਨਾ ਤਾਂ ਵਿਸ਼ੂ ਤਾਂ ਵੱਡਾ ਪਰ ਫਿਰ ਵੀ ਮੈਂ ਛੋਟਾ ਭਰਾ ਨਾ ਫਿਰ ਆਪਾਂ ਭੈਣ ਭਰਾਈ ਹੋਈ ਢਿੱਡ ਭਰ ਗਿਆ ਖਾ ਕੇ ਚੌਲ ਪਨੀਰ ਚਿੱਲੀ ਵੀ ਖਾਦੀ ਹਾਂਜੀ ਹੋਰ ਕੀ ਵਲੌਗ ਪਸੰਦ ਆਇਆ ਹੋਵੇਗਾ ਆਇਆ ਵਾ ਤੇ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੋ ਸਾਡੇ ਚੈਨਲ ਨੂੰ ਤੇ ਆ ਜਿਹੜੇ ਕਮੈਂਟ ਕਰਦੇ ਇਹਨਾਂ ਦਾ ਕਮੈਂਟ ਦਾ ਆਪਾਂ ਧਿਆਨ ਰੱਖਦੇ ਹਾਂ ਵਧੀਆ ਤਰੀਕੇ ਨਾਲ ਕਮੈਂਟ ਕਰਦੇ ਨੇ ਸਾਰਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਆਪਾਂ ਓਕੇ ਬਾਏ ਮੈਂ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਜਿਹੇ ਵਲੌਗ ਦੇ ਨਾਲ ਤੱਕ ਲਈ ਬਾਏ ਅੱਗੇ ਭੈਣ ਭਰਾ ਦੋਵੇਂ ਇਕੱਠੇ ਬੋਲਣ ਲੱਗੇ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੋ ਸਾਡੇ ਚੈਨਲ ਨੂੰ ਬਾਏ।